ਨੋ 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 ਸ਼ਿਕਾਇਤ ਲਾ ਦੇਣੀ ਆ ਰਿਕਾਰਡ ਹੋ ਰਿਹਾ ਵਿੱਚ ਬਲਦੇਵ ਸਿੰਘ ਰਾਜ ਕੀ ਗੱਲ ਕੀ ਦੱਸੀ ਮੁੜੇ ਗੱਲ ਸਰ ਮੈਂ ਕਲੈਕਸ਼ਨ 'ਤੇ ਜਾਂਦਾ ਸ਼ਾਮ ਨੂੰ ਡੇਲੀ ਬੇਸ ਦੀ ਕਲੈਕਸ਼ਨ ਹੁੰਦੀ ਮੇਰੀ ਮੈਂ ਕਲੈਕਸ਼ਨ ਕਰਕੇ ਆ ਰਿਹਾ ਸੀਗਾ ਅਤੇ ਤਕਰੀਬਨ 10 ਵਜੇ ਦਾ ਟਾਈਮ ਸੀਗਾ ਮੈਂ ਰੇਲਵੇ ਰੋਡ ਤੋਂ ਨਿਕਲਿਆ ਰੇਲਵੇ ਰੋਡ ਤੋਂ ਅੰਬੇ ਕਲੈਕਸ਼ਨ ਤੋਂ ਉੱਥੇ ਮੈਂ ਕਲੈਕਸ਼ਨ ਲਈ ਅਤੇ ਉੱਧਰ ਮੈਂ ਮੰਡੀ ਰੋਡ ਆਇਆ ਮੰਡੀ ਰੋਡ ਤੋਂ ਗੁਲਾਬ ਚੌਂਕ ਤੋਂ ਕਲੈਕਸ਼ਨ ਲਈ ਕਿਸੇ ਕੋਲੋਂ ਬਸ ਗੁਲਾਬ ਚੌਂਕ ਤੋਂ ਮੈਂ ਪੱਕੇ ਬਾਗ ਸੰਦੀਪ ਮੈਡੀਕਲ ਤੋਂ ਨਾਲ ਗਲੀ 'ਚ ਮੁੜਿਆ ਨਾਲ ਹਲਵਾਈ ਦੀ ਦੁਕਾਨ ਤੋਂ ਅੰਦਰ ਮੁੜਿਆ ਵਾ ਪੱਕੇ ਬਾਗ ਅੰਦਰ ਮੁੜਿਆ ਅੱਗੇ ਕਾਰ ਲੱਗੀ ਸੀ ਕਾਰ ਦੇ ਅੱਗੇ ਆ ਕੇ ਮੋਟਰਸਾਈਕਲ ਰੁਕੇ 3 ਬੰਦੇ ਸੀਗੇ ਅਤੇ ਇੱਕ ਦੇ ਹੱਥੀ 'ਚ ਪਿਸਟਲ ਸੀਗੀ ਇੱਕ ਹੱਥੀ 'ਚ ਗੰਡਾਸਾ ਸੀਗਾ ਅਤੇ ਤੀਸਰਾ ਬੰਦਾ ਮੋਟਰਸਾਈਕਲ ਉੱਪਰ ਬੈਠਾ ਰਿਹਾ ਤਿੰਨਾਂ ਮੈਂ ਕਹਿੰਦਾ ਜੋ ਹੈਗਾ ਕੱਢ ਦੇ ਬਾਹਰ ਮੈਨੂੰ ਕੱਢ ਦੇ ਅਤੇ ਮੈਂ ਇੱਕ ਵਾਰ ਸਟਾਰਟ ਹੀ ਸੀ ਮੇਰਾ ਅਤੇ ਮੈਂ ਤਿੰਨਾਂ ਨੇ ਕਿਹਾ ਜੋ ਹੈ ਕੱਢ ਦੇ ਗੰਡਾਸਾ ਤੇਰੇ ਸਿੰਜ ਮਾਰਨਾ ਕਹਿੰਦਾ ਤੇਰੇ ਗੋਲੀ ਮਾਰਨੀ ਤੇਰੇ ਮੈਂ ਅਤੇ ਮੈਂ ਐਕਟਿਵਾ ਸੀ ਜਿਹੜਾ ਐਕਟਿਵਾ ਉਹਨੂੰ ਉੱਪਰ ਸੁੱਟਿਆ ਅਤੇ ਉਹ ਐਕਟਿਵਾ ਸੰਭਾਲਦੇ ਰਿਹਾ ਅਤੇ ਮੈਂ ਦੌੜ ਪਿਆ ਕਿਉਂਕਿ 10 ਕਦਮ ਤਾਂ ਘਰ ਤੋਂ ਮੇਰਾ ਘਰ ਆ ਨਾਲ ਹੈਗਾ ਮੈਂ ਘਰ ਜਾ ਕੇ ਮੈਂ ਕੋਈ ਚੀਜ਼ ਦੇਖਾਂ ਜਾ ਕੇ ਘਰ ਲੰਬਾਂ ਜਾ ਕੇ ਇਹਨਾਂ ਮੁਕਾਬਲਾ ਕਰਨ ਵਾਸਤੇ ਅਤੇ ਮੈਂ ਘਰੋਂ ਗਿਆ ਕੁਛ ਨਹੀਂ ਖਾਲੀ ਵਾਪਸ ਆਇਆ ਨਿਕਲਿਆ ਅਤੇ ਬਾਹਰ ਦੇਖਿਆ ਤਾਂ ਸਕੂਟਰ ਮੇਰਾ ਲੈ ਗਏ ਅਤੇ ਆਪ ਨੱਸ ਗਏ ਸੀ ਜਿਹੜੀ ਤੁਹਾਡੀ ਕਲੈਕਸ਼ਨ ਸੀ ਉਹ ਤੁਹਾਡੇ ਕੋਲ ਮੇਰੇ ਕਲੈਕਸ਼ਨ ਮੇਰਾ ਕੋਈ ਨੁਕਸਾਨ ਨਹੀਂ ਆ ਸਿਰਫ ਐਕਟਿਵਾ ਲੈ ਗਏ ਮੇਰਾ ਐਕਟਿਵਾ ਵੀ ਮੇਰਾ 300-400 ਪੁਰਾਣਾ ਸੀਗਾ ਅਤੇ ਉਹ ਲੈ ਗਏ ਮੇਰਾ ਪਹਿਚਾਣ ਲੱਗੀ ਮੁੰਡੇ ਦੀ ਕੋਈ ਸੀਸੀਟੀਵੀ ਫੁਟੇਜ ਵਗੈਰਾ ਕੋਈ ਮੈਨੂੰ ਕੋਈ ਮੋਟਾ ਜਿਹਾ ਸੀਗਾ ਮਤਲਬ ਲੱਗਦੇ ਇੱਦਾਂ ਸੀ ਜਿੱਦਾਂ ਕੋਈ ਬੈਕਵਰਡ ਕਲਾਸ ਦੇ ਬੰਦੇ ਲੱਗਦੇ ਸੀ ਕੋਈ ਇੱਦਾਂ ਦੇ ਕੋਈ ਜੈਂਟਰੀ ਨਹੀਂ ਸੀ ਹੈਗੇ ਇੱਕ ਤਾਂ ਪਤਲਾ ਜਿਹਾ ਜਿਹਦੇ ਹੱਥ ਰਿਵਾਲਵਰ ਸੀਗੀ ਇੱਕ ਮੋਟਾ ਸੀ ਜਿਹਦੇ ਹੱਥ ਟੈਕੂਆ ਸੀਗਾ ਮੋਟਰਸਾਈਕਲ ਕਿਹੜਾ ਸੀ ਉਹਨਾਂ ਕੋਲ ਮੋਟਰਸਾਈਕਲ ਮੈਨੇ ਇਹ ਨਹੀਂ ਦੇਖ ਸਕਾ ਮੋਟਰਸਾਈਕਲ ਸੀ ਉਹਨਾਂ ਕੋਲ ਮੈਂ ਨਹੀਂ ਦੇਖ ਸਕਾ ਕਿਹੜਾ ਸੀ ਉਸ ਟਾਈਮ ਤੇ ਮੇਰੇ ਕੋਲ ਇੱਕਦਮ ਕਨਫਿਊਜ਼ ਹੋ ਗਿਆ ਮੇਰੇ ਇੱਕਦਮ ਅੱਗੇ ਮੋਟਰਸਾਈਕਲ ਆ ਕੇ ਰੋਕਿਆ ਉਹਨਾਂ ਨੇ ਸੋਨੂ ਮੀਟਲ ਦੇ ਲੰਗਾ ਤੇ ਇੱਕ ਅੰਗੂਰ ਹੈਗਾ ਠੀਕ ਹੈ ਮੈਮ 514 ਟੈਂਪਰੇਰੀ ਨੰਬਰ 14 ਗ੍ਰੇ ਕਲਰ ਹਾਂਜੀ ਭਾਈ ਦੱਸ ਦਿਓ ਕੀ ਮਾਮਲਾ ਕੀ ਹੈ ਜੀ
ਬਜ਼ੁਰਗ ਸੀਗੇ ਇੱਧਰ ਪੱਕੇ ਬਾਗ ਵਾਲੇ ਪਾਸੇ ਇੱਧਰ ਨੂੰ ਆ ਰਹੇ ਸੀ ਆਪਣੇ ਘਰ ਨੂੰ ਤੰਗ ਗਲੀ ਦੇ ਵਿੱਚੋਂ ਉਹਨਾਂ ਦੇ ਪਿੱਛੇ ਮੋਟਰਸਾਈਕਲ 3 ਜਵਾਨ ਸੀਗੇ ਉਹਨਾਂ ਦਾ ਕਹਿਣਾ ਹੈ ਕਿ ਸਾਡੇ ਘਰ ਦੇ ਨੇੜੇ ਆ ਕੇ ਜਿੱਥੇ ਕਾਰ ਨਾਲ ਰਸਤਾ ਰੁਕਦਾ ਆ ਉਹਦੇ ਪਿੱਛੇ ਉਹਨਾਂ ਨੇ ਅੱਗੇ ਮੋਹਰੇ ਰੋਕ ਕੇ ਅਤੇ ਉਹਨਾਂ ਨੂੰ ਧੱਕਾ ਦਿੱਤਾ ਉਹਨਾਂ ਦੀ ਐਕਟੀਵਾ ਜਿਹੜੀ ਹੈ ਉਹ ਖੋਹ ਕੇ ਲੈ ਗਏ ਆ ਬਾਕੀ CCTV ਹੈਗੇ ਸਾਡੇ ਕੋਲ ਲੱਗੇ ਹੋਏ ਸਰ ਕਿੰਨੇ ਬੰਦੇ ਸੀ ਉਹਨਾਂ ਨੇ ਦੱਸਿਆ ਕੁਛ 3 ਬੰਦੇ ਦੱਸ ਰਹੇ ਜੀ ਸਰ ਕੋਈ ਹਥਿਆਰ ਦੀ ਸੀ ਉਹਨਾਂ ਕੋਲ ਹਥਿਆਰ ਉਹਨਾਂ ਦਾ ਇਹ ਕਹਿਣਾ ਹੈ ਕਿ ਕੋਈ ਘਟਾਉਣਾ ਟਾਈਪ ਪਿਸਟਲ ਉਹਨਾਂ ਨੂੰ ਲੱਗ ਰਿਹਾ ਸੀ ਕਿ ਉਹਨਾਂ ਕੋਲ ਹੈਗਾ ਪਰ ਫਿਰ ਵੀ CCTV ਫੁਟੇਜ ਆਪਾਂ ਲੈ ਰਹੇ ਹਾਂ ਇੱਥੋਂ 2-3 ਜਗ੍ਹਾ ਹੈਗੇ ਲੱਗੇ ਸਰ ਕੋਈ ਆਪਾਂ ਦੇਖ ਲੈਂਦੇ ਹਾਂ ਰੈਡੀ ਸਰ ਕੋਈ ਭੇਤੀ ਬੁੱਧੀ ਤਾਂ ਨਹੀਂ ਭੇਤੀ ਉਹਨਾਂ ਦਾ ਸ਼ੱਕ ਇੱਦਾਂ ਹੀ ਹੈ ਕਿਉਂਕਿ ਇਹੋ ਜਿਹੀਆਂ ਗਲੀਆਂ ਦੇ ਵਿੱਚ ਬਾਹਰ ਮੇਰੇ ਖਿਆਲ ਨਾਲ ਓਪਨ 'ਚੋਂ ਆਉਣਾ ਮੁਸ਼ਕਿਲ ਹੈ ਫਿਰ ਵੀ ਅਸੀਂ CCTV ਫੁਟੇਜ ਦੇਖ ਕੇ ਆਈਡੈਂਟੀਫਾਈ ਕਰਦੇ ਹਾਂ ਕੋਈ ਲੜਾਈ ਝਗੜਿਆ ਮਾਮਲਾ ਤਾਂ ਨਹੀਂ ਹੈਗਾ ਕਿਤੇ ਆਪਣੀ ਇਹ ਵਾਕਈ ਇਨਵੈਸਟੀਗੇਸ਼ਨ ਪਾਰਟ ਹੈ ਫਿਰ ਆਪਾਂ ਪਤਾ ਕਰ ਲਾਂਗੇ ਸਰ ਕਿ ਉਹਨਾਂ ਦੇ ਕਹਿੰਦੇ ਐਕਟੀਵਾ ਵੀ ਉਹਨਾਂ ਖੋਹ ਕੇ ਲੈ ਗਏ ਕੋਈ ਐਕਟੀਵਾ ਉਹਨਾਂ ਦੀ ਹਾਂਜੀ ਲੈ ਗਏ ਥੱਲੇ ਡਿੱਗ ਪਏ ਉਹ ਐਕਟੀਵਾ ਉਹਨੇ ਵੀ ਨਾਲ ਹੀ ਲੈ ਗਏ 3 ਜਣੇ ਸੀਗੇ ਇੱਕ ਨੇ ਐਕਟੀਵਾ ਉਹਨੇ ਨਾਲ ਲੈ ਗਏ